न वहां कोई हमारी सीमा में घुस आया है, न ही कोई घुसा हुआ है, न ही हमारी कोई पोस्ट किसी दूसरे के कब्जे में है। प्रधानमंत्री का जिहड़ा नरेंद्र मोदी उन्हां दा बयान आया हैगा चाइना की कुछ भैठ बारे, असीं समझदे हां भी एक बहुत कमजोर बयान हैगा ते भारत की जिहड़ी विदेश नीति आ उहदियां कमजोरियां नूं उजागर करदा। भी जे पाकिस्तान वालों कोई गलबात हुंदी आ तां सिद्धियां जंग दियां धमकियां दित्तियां जांदियां ने, पर जदों चाइना वालों कुछ भैठ हुंदी आ तां कहा जांदा भी असीं गलबात करांगे, हाँ हाँ ठंडी रखो गल नूं, कुछ ऐदां ना कर लिओ। वो जवान ने अपने शरीर साहब नाल चीनी फौजियों का मुकाबला किया तो दस्या जाता भी बहुत सारे चीनी फौजियों को जख्म किया, अपने शरीर साहब की वरतों की उन्हें। तो हुण तुहानू दस दिए भी उस परिवार को गैब कर दिता गया, सो गृह वजारत दी हदायतों से जिहड़ी राजस्थान की पुलिस आ उन्हूं किसी अणदसी थां ते लै गई हुई है। कोई भी इनफॉर्मेशन है जिहड़ी भारत सरकार वह सांझी नहीं करना चाहती। ਇਹ ਮੰਨਿਆ ਜਾਵੇ ਹੁਣ ਜਿੱਥੋਂ ਤੱਕ ਇਹਦਾ ਮਤਲਬ ਫੌਜ ਆ ਚੁੱਕੀ ਆ ਚੀਨ ਦੀ, ਉਹ ਇਲਾਕਾ ਅਸੀਂ ਚੀਨ ਨੂੰ ਵੈਸੇ ਹੀ ਦੇ ਚੁੱਕੇ ਹਾਂ, ਹੁਣ ਉਹ ਕਿਸੇ ਵੀ ਮੁਲਕ ਨੂੰ ਕਹਿਣ ਜੋਗੇ ਨਹੀਂ ਰਹੇ ਵੀ ਸਾਡੀ ਸਹਾਇਤਾ ਕਰੋ, ਕਸ਼ਮੀਰ ਚੀਨ ਨੇ ਸਾਡਾ ਇਲਾਕਾ ਦੱਬ ਲਿਆ। ਇੱਕ ਤੋਂ 6 ਜੂਨ ਤੱਕ ਜੋ ਅੱਤਵਾਦੀ ਸੀ ਜੋ ਟੈਰਰਿਸਟ ਸੀ ਹੁਣ ਜਿਹੜਾ ਹੈ ਉਹ ਸ਼ਹੀਦ ਦੇ ਵਿੱਚ ਜਿਹੜਾ ਹੈ ਉੱਭਰ ਕੇ ਸਾਹਮਣੇ ਆਇਆ ਹੈਗਾ कि जो भर्ती वेले सिखा की भर्ती वेले ये आख्या जाता भी थोड़ी जी गिणती 2% है, थोड़ी 2% भर्ती ही होएगी। वाहगुरू जी का खालसा वाहगुरू जी की फतेह। तुसी देख रहे हो अकाल चैनल, स्वागत है आप जी का प्रोग्राम न्यूज़ पॉइंट दे विच। न्यूज़ पॉइंट प्रोग्राम दे विच हर हफ्ते आप खबरां ते एनालिसिस करते हैं तो साढ़े नाल मौजूद ने जर्नलिस्ट अवतार सिंह जी, आओ उन्हां दा स्वागत करिए, फतेह की सांझ पाइए जी। वाहगुरू जी का खालसा वाहगुरू जी की फतेह। खालसा वाहगुरू जी की फतेह। जी अवतार सिंह जी, शुरुआत अज आप करनी हैगी भारत ते चीन के विगड़ते जिहड़े संबंधों के विच, तो पिछले दिन ही जी है आपको पता है कि झड़प भी हुई हैगी है जिस दे जिहड़े आप कही काफ़ी सारे जिहड़े 20 दे करीब जिहड़े जवान ने वो भी मारे गए ने, भावें कि चाइना वाले बन्नों किसी नंबर का कोई डिस्कलोज़ नहीं किया गया। तो इस तो बाद जिहड़ा है प्रधानमंत्री नरेंद्र मोदी हुणां दा जो बयान आउंदा है जिस दे विच उन्होंने कहा कि कोई भी जिहड़ा आप कही कि चाइना जिहड़ा हैगा खास करके वह भारत की हद दे विच नहीं आया होया, तो चाइना का ना ही किसी भारत की चौंकी दे उत्ते कब्जा हैगा और ना ही भारत के कोई जवान चाइना दे कोल हैगे ने, उन्हां दा जिहड़ा ये बयान है ये भी सवालों के घेरे दे विच आ गया। विपक्ष ने भी इस नूं जिहड़ा है काफ़ी सीधे तौर पर लिया क्योंकि उन्होंने अपने ही जिहड़े मिनिस्टर सी उन्हां वल्लों कुछ दिन पहला बयान दिते गए सी कि चाइना इन्ना अगे आ गया होया, ईवन कि यह भी खबरां सामने आईयां कि उत्थों दे जिहड़े भारतीय जनता पार्टी के जिहड़े आपां कहीए कि लैजिस्लेटिव असैंबली के जिहड़े हैगे मैंबर हैगे उन्हां वल्लों भी यह कहा गया सी कि 90 किलोमीटर तक जिहड़ा चाइना है वह अगे आ गया होया, तो की सारा मसला है की है तुसीं एज ए जर्नलिस्ट इसनूं किस सनारी देखते हैं? हाँ जी हाँ जी, ये प्रधानमंत्री का जो नरेंद्र मोदी उन्हों का बयान आया है चाइना की घुसपैठ बारे, असं समझते हैं भी एक बहुत कमजोर बयान है तो भारत की जी विदेश नीति आदिया कमजोरियां उजागर करता, सो एक तो दो पासड़ यह एक स्थिति चल रही है भी जे पाकिस्तान वालों कोई गलबात होंगी तो सीधिया जंग दियां धमकियां दित्तियां जांदियां ने, पर जो चाइना वालों घुसपैठ होंगी तो कहा जाता भी असं गलबात करांगे, हाँ हाँ ठंडी रखो गल नूं, कुछ ऐदां ना कर लिओ। ते लंबे समय तो एक तो जानकारी नहीं दिती जा रही पत्रकारां या होर विरोधी पार्टियां या देश नूं, कुछ भी हनेरे विच रखिया जा रहा बिल्कुल ही, है ना भी कुछ भी नहीं दस्या जा रहा उत्थे की वापर रहा है, किन्नी किन्ना अगे वो आ गए ने, किन्नी घुसपैठ हुई है, किन्ने बंदे मारे गए ने, है ना। ते उस तों बाद हुण दिलचस्प खबर यह है भी एक तुसीं देखो राजस्थान के अलवर का रहण वाला गुरसिख फौजी जवान सी जिहदी एक वीडियो वायरल हुई है, वो जवान ने अपने शरीर साहब नाल चीनी फौजियों का मुकाबला किया तो दस्या जाता भी बहुत सारे चीनी फौजियों को जख्म किया, अपने शरीर साहब की वरतों की उन्हें, वह इस वेले लेह के हस्पताल में दाखिल है, तो उन्हें अपने हस्पताल के बैड तो अपने परिवार वालों फोन किया दस्या भी काफ़ी माड़े हालात से उत्थे, कहिंदा भी चीन वाले जिहड़े फौजी ने लगभग 2500-3000 के करीब फौजां सीगियां, साढ़े कोल 300-400 बंदा सी, असी 400 बंदा सीगा, सो कहिंदा भी असी लड़ाई लड़ी आ काफ़ी पर साडा नुकसान ज्यादा होया, वो कहिंदा भी मेरे 6-7 टांके सिर विच लगे ने या होर काफी थावां ते फ्रैक्चर होया होया,
ਸੋ ਉਸ ਪਰਿਵਾਰ ਦੀਆਂ ਜਿਹੜੀਆਂ ਵੀਡੀਓ ਕਿਸੇ ਪੱਤਰਕਾਰ ਨੂੰ ਜਾ ਕੇ ਮਿਲਿਆ, ਕੋਈ ਪੱਤਰਕਾਰ ਮਿਲਿਆ, ਉਹਦੀਆਂ ਵੀਡੀਓ ਵਾਇਰਲ ਹੋਈਆਂ ਤੇ ਹੁਣ ਤੁਹਾਨੂੰ ਦੱਸ ਦਈਏ ਵੀ ਉਸ ਪਰਿਵਾਰ ਨੂੰ ਗਾਇਬ ਕਰ ਦਿੱਤਾ ਗਿਆ। ਸੋ ਗ੍ਰਹਿ ਵਜ਼ਾਰਤ ਦੀਆਂ ਹਦਾਇਤਾਂ ਤੇ ਜਿਹੜੀ ਰਾਜਸਥਾਨ ਦੀ ਪੁਲਿਸ ਆ ਉਹਨੂੰ ਕਿਸੇ ਅਣਦੱਸੀ ਥਾਂ ਤੇ ਲੈ ਗਈ ਹੋਈ ਆ। ਉਹ ਬਜ਼ੁਰਗ ਨੂੰ ਵੀ, ਉਹਦੇ ਫੌਜੀ ਦੇ ਪਿਤਾ ਨੂੰ ਵੀ, ਤੇ ਉਹਦੀ ਜਿਹੜੀ ਵਾਈਫ ਆ ਉਹਨੂੰ ਵੀ, ਆਲੇ ਦੁਆਲੇ ਉਹ ਤਾਲਾ ਲਾ ਕੇ ਕਿਤੇ ਚਲੇ ਗਏ ਨੇ। ਮਤਲਬ ਇਹਦਾ ਕਾਰਨ ਕੀ ਹੋਊਗਾ ਕਿ ਜਿਹੜੀ ਅਸਲ ਸੱਚਾਈ ਆ ਉਹ ਬਾਹਰ ਨਾ ਲੈ ਕੇ ਆਈ ਜਾਵੇ ਜਾਂ ਕਿਸ ਤਰ੍ਹਾਂ? ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਸੋ ਭਾਰਤ ਸਰਕਾਰ ਹਰ ਕੋਸ਼ਿਸ਼ ਕਰ ਰਹੀ ਆ, ਮੀਡੀਆ ਨੂੰ ਲਗਾਤਾਰ ਉਹਨਾਂ ਨੇ ਕਾਬੂ ਕੀਤਾ ਹੋਇਆ, ਮੀਡੀਆ ਬੇਤੁਕੀਆਂ ਖਬਰਾਂ ਜਿਹੜੀਆਂ ਉਹ ਦਿਖਾ ਰਿਹਾ ਹੈ। ਸੋ ਜਦੋਂ ਜਿੱਥੋਂ ਕਿਤੋਂ ਵੀ ਤੁਸੀਂ ਦੇਖੋ ਵੀ ਇੱਕ ਸਿੱਖ ਪਰਿਵਾਰ ਦੀ ਇੰਟਰਵਿਊ ਤੋਂ ਉਹ ਕਿੰਨੇ ਖਫਾ ਹੋਏ ਨੇ ਵੀ ਉਹ ਪਰਿਵਾਰ ਨੂੰ ਹਾਲ ਦੀ ਘੜੀ ਇਹ ਨੀ ਅਸੀਂ ਕਹਿੰਦੇ ਵੀ ਗ੍ਰਿਫਤਾਰ ਕਰ ਲਿਆ ਜਾਂ ਮਾਰਕੁੱਟ ਕਰ ਰਹੇ ਨੇ, ਉਹਨਾਂ ਨੂੰ ਕਿਸੇ ਸੁਰੱਖਿਅਤ ਥਾਂ ਤੇ ਰੱਖਿਆ ਗਿਆ ਜਿੱਥੇ ਕਿ ਕਿਸੇ ਨੂੰ ਉਹਨਾਂ ਦਾ ਪਤਾ ਨਾ ਲੱਗੇ। ਸੋ ਇਸ ਮਾਮਲੇ 'ਚ ਇਹ ਆ ਰਿਹਾ ਵੀ ਕੋਈ ਵੀ ਇਨਫੋਰਮੇਸ਼ਨ ਆ ਜਿਹੜੀ ਭਾਰਤ ਸਰਕਾਰ ਉਹ ਸਾਂਝੀ ਨਹੀਂ ਕਰਨਾ ਚਾਹੁੰਦੀ। ਹੁਣ ਭਾਰਤ ਦੇ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਇਹ ਕਹਿਣਾ ਹੈ ਬਈ ਕੋਈ ਵੀ ਚੀਨ ਦਾ ਫੌਜੀ ਘੁਸਪੈਠ ਨਹੀਂ ਹੋਈ, ਇਹਦਾ ਮਤਲਬ ਭਾਰਤ ਦੀ ਆਪਣੀ ਸਥਿਤੀ ਬਿਲਕੁਲ ਖਤਰਨਾਕ ਹੋ ਗਈ ਹੋਈ ਹੈ। ਸੋ ਇਹ ਮੰਨਿਆ ਜਾਵੇ ਹੁਣ ਜਿੱਥੋਂ ਤੱਕ ਇਹਦਾ ਮਤਲਬ ਫੌਜ ਆ ਚੁੱਕੀ ਹੈ ਚੀਨ ਦੀ, ਉਹ ਇਲਾਕਾ ਅਸੀਂ ਚੀਨ ਨੂੰ ਵੈਸੇ ਹੀ ਦੇ ਚੁੱਕੇ ਹਾਂ ਕਿਉਂਕਿ ਇਹ ਤਾਂ ਖਬਰ ਹੈ ਨੇ ਵੀ ਚੀਨ ਨੇ ਘੁਸਪੈਠ ਕੀਤੀ ਹੈ। ਔਰ ਜਿਹੜੇ ਜਿਹੜੇ ਪੈਟਰੋਲਿੰਗ ਪੁਆਇੰਟ 10, 11, 12, 13 ਤੇ 14 ਪੰਜ ਪੈਟਰੋਲਿੰਗ ਪੁਆਇੰਟ ਨੇ, ਉਹਨਾਂ ਵਿੱਚ ਪੰਜਾਂ ਵਿੱਚ ਇਹ ਮੰਨਿਆ ਜਾ ਰਿਹਾ ਸੀਗਾ ਡੋਕਲਮ ਦੀਆਂ ਸੌਰੀ ਇਹਦੀਆਂ ਪਹਾੜੀਆਂ ਕੋਲ, ਲਦਾਖ ਦੀਆਂ ਕੋਲ ਵੀ ਘੁਸਪੈਠ ਹੋਈ ਹੈਗੀ ਆ। ਸੋ ਹੁਣ ਜੇ ਪ੍ਰਧਾਨ ਮੰਤਰੀ ਇਹ ਕਹਿ ਰਿਹਾ ਹੈਗਾ ਵੀ ਕੋਈ ਘੁਸਪੈਠ ਨਹੀਂ ਹੋਈ ਤਾਂ ਇੰਟਰਨੈਸ਼ਨਲ ਲੈਵਲ ਤੇ ਵੀ ਉਹਨਾਂ ਦਾ ਜਿਹੜਾ ਕੇਸ ਆ ਉਹ ਕਮਜ਼ੋਰ ਹੋ ਗਿਆ, ਹੁਣ ਉਹ ਕਿਸੇ ਵੀ ਮੁਲਕ ਨੂੰ ਕਹਿਣ ਜੋਗੇ ਨਹੀਂ ਰਹੇ ਵੀ ਸਾਡੀ ਸਹਾਇਤਾ ਕਰੋ, ਚੀਨ ਨੇ ਸਾਡਾ ਇਲਾਕਾ ਦੱਬ ਲਿਆ। ਸੋ ਇੱਕ ਅਸੀਂ ਸਮਝਦੇ ਹਾਂ ਵੀ ਮਿਸ ਇਨਫੋਰਮੇਸ਼ਨ ਦੀ ਵੇਵ ਹੈਗੀ ਆ ਜਿਹਦੇ ਖਿਲਾਫ ਕਾਫੀ ਆਵਾਜ਼ਾਂ ਵੀ ਉੱਠੀਆਂ ਨੇ। ਸੋ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਬਾਅਦ ਚੋਂ ਕੁਛ ਨਾ ਕੁਛ ਉਹਦਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਨਾਲ ਪ੍ਰਧਾਨ ਮੰਤਰੀ ਦਾ ਬਿਆਨ ਆਇਆ ਵੀ ਸ਼ਾਂਤੀ ਬਣਾਈ ਰੱਖੋ, ਆਪਾਂ ਨੇ ਲੜਾਈ ਨਹੀਂ ਕਰਨੀ, ਜਦੋਂ ਪਾਕਿਸਤਾਨ ਵੱਲੋਂ ਹੁੰਦਾ ਤਾਂ ਦਗਮਜੇ ਮਾਰੇ ਜਾਂਦੇ ਵੀ ਅਸੀਂ ਲਾਹੌਰ ਤੇ ਕਬਜ਼ਾ ਕਰ ਲਿਆਂਗੇ ਸ਼ਾਮ ਤੱਕ। ਸੋ ਚੀਨ ਤੇ ਜਾਂ ਬੀਜਿੰਗ ਤੇ ਕਬਜ਼ਾ ਕਰਨ ਵੇਲੇ ਉਸ ਤਰ੍ਹਾਂ ਦੀ ਜਿਹੜੀ ਹੈਗੀ ਆ ਉਹ ਧੱਕੇਸ਼ਾਹੀ ਆ, ਜਿਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਹੁੰਦੀ। ਸੋ ਕਾਫੀ ਕੁਛ ਲੁਕੋਇਆ ਜਾ ਰਿਹਾ ਹੈ। ਸੋ ਤੇ ਪ੍ਰਧਾਨ ਮੰਤਰੀ ਦੇ ਬਿਆਨ ਨਾਲ ਭਾਰਤੀ ਫੋਰਨ ਪਾਲਿਸੀ ਆ ਜਿਹੜੀ ਉਹਦੀਆਂ ਕਮਜ਼ੋਰੀਆਂ ਸਪਸ਼ਟ ਰੂਪ ਵਿੱਚ ਜਾਗਰ ਹੋਈਆਂ ਵੀ ਉਹ ਬੈਲੈਂਸਡ ਨਹੀਂ ਹੈ। ਤੇ ਅਵਤਾਰ ਸਿੰਘ ਜੀ, ਇੱਥੇ ਆਪਾਂ ਇੱਕ ਹੋਰ ਗੱਲ ਕਰ ਲਈਏ ਕਿ ਈਵਨ ਕਿ ਮੀਡੀਆ ਦੇ ਕੁਛ ਜਿਹੜੇ ਆਪਾਂ ਕਹੀਏ ਕਿ ਬਹੁਤ ਸਾਰਾ ਮੀਡੀਆ ਜਿਹੜਾ ਇਹਨਾਂ ਦੇ ਕਬਜ਼ੇ ਦੇ ਵਿੱਚ ਆਪਾਂ ਕਹਿ ਸਕਦੇ ਹੈਗਾ ਵਾ, ਉਹਨਾਂ ਵੱਲੋਂ ਕੁਛ ਮੀਡੀਆ ਆਪਾਂ ਕਹੀ ਕਿ ਪੱਤਰਕਾਰਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸੈਨਾ ਦੀ ਗਲਤੀ ਹੈਗੀ ਇਸ ਦੇ ਵਿੱਚ, ਤੁਸੀਂ ਇਸ ਨੂੰ ਕਿੰਨਾ ਕੁ ਜਾਇਜ਼ ਠਹਿਰਾਉਂਦੇ ਹੈਗੇ ਕਿਉਂਕਿ ਫੌਜੀਆਂ ਵੱਲੋਂ ਵੀ ਜੇ ਆਪਾਂ ਕਹੀ ਕਿ ਹੌਲੀ ਹੌਲੀ ਇਹਦਾ ਹਲਕਾ ਹਲਕਾ ਜਿਹਾ ਜਿਹੜਾ ਵਿਰੋਧ ਹੈ ਕਿਉਂਕਿ ਉਹਨਾਂ ਦੀ ਵੀ ਜਿਹੜੀ ਨੌਕਰੀ ਹੈਗੀ ਹੈ ਸਿੱਧਾ ਵਿਰੋਧ ਉਹ ਵੀ ਨਹੀਂ ਕਰ ਸਕਦੇ, ਉਹ ਵੀ ਕਿਤਨਾ ਕਿਤੇ ਸਾਹਮਣੇ ਆਇਆ, ਕੁਛ ਵੀਡੀਓਜ਼ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ 'ਤੇ ਆਈਆਂ ਹੈਗੀਆਂ, ਕੀ ਕਹੋਗੇ ਤੁਸੀਂ ਇਸ ਦੇ ਬਾਰੇ? ਹਾਂਜੀ, ਇਹ ਬਿਲਕੁਲ ਗੈਰ ਜ਼ਿੰਮੇਵਾਰੀ ਵਾਲਾ ਅਸੀਂ ਕਹਿ ਸਕਦੇ ਹਾਂ ਵੀ ਮੀਡੀਆ ਦਾ ਇੱਕ ਤਰ੍ਹਾਂ ਨਾਲ ਸਰਕਾਰ ਦੀ ਚਾਪਲੂਸੀ ਕਰਨ ਵਾਲਾ ਬਿਆਨ ਹੈ। ਇੱਕ ਤਾਂ ਹੁੰਦਾ ਵੀ ਚਲੋ ਵੀ ਤੁਹਾਡੇ ਦੇਸ਼ 'ਤੇ ਕੋਈ ਹਮਲਾ ਹੋਇਆ ਵੀ ਮੀਡੀਆ ਨੇ ਸਰਕਾਰ ਦੇ ਨਾਲ ਕੁਛ ਨਾ ਕੁਛ ਮਿਲ ਕੇ ਚੱਲਣਾ, ਪਰ ਤੁਸੀਂ ਅੱਗੇ ਵੇਖ ਹੀ ਜਾਵੋ ਉਹਨਾਂ ਦੇ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰੋ ਹਨਾ। ਤੇ ਵੀ ਜਦੋਂ ਹੁਣ ਇਹੀ ਆ ਰਿਹਾ ਨਾ ਵੀ ਜਦੋਂ ਪੁਲਵਾਮਾ 'ਚ ਹੋਇਆ ਸੀਗਾ ਅਟੈਕ, ਉਹ ਤੋਂ ਬਾਅਦ ਜਦੋਂ ਭਾਰਤ ਨੇ ਸੋ ਕਾਲਡ ਸਰਜੀਕਲ ਸਟ੍ਰਾਈਕ ਕਰੀ ਆ ਤਾਂ ਉਦੋਂ ਨਰਿੰਦਰ ਮੋਦੀ ਨੂੰ ਅੱਗੇ ਕੀਤਾ ਗਿਆ ਸੀ, ਉਦੋਂ ਫੌਜ ਦਾ ਇਹ ਬਿਆਨ ਆਇਆ ਸੀ ਵੀ ਤੁਸੀਂ ਫੌਜ ਦੇ ਮਾਮਲਿਆਂ ਵਿੱਚ ਰਾਜਨੀਤੀਵਾਨਾਂ ਨੂੰ ਅੱਗੇ ਨਾ ਲਿਆਓ, ਫੌਜ ਨੂੰ ਆਪਣਾ ਕੰਮ ਕਰਨ ਦਿਓ। ਉਸ ਵੇਲੇ ਸਾਰਾ ਸਿਹਰਾ ਨਰਿੰਦਰ ਮੋਦੀ ਦੇ ਸਿਰ ਬੰਨਿਆ ਗਿਆ, ਹੁਣ ਜਦੋਂ ਚੀਨ ਨੇ ਕੁਛ ਭੈਠ ਕਰ ਲਈ ਆ, ਹੁਣ ਗਲਤੀ ਆ ਜਿਹੜੀ ਫੌਜ ਦੀ ਕੱਢ ਦਿੱਤੀ ਗਈ ਹੈ, ਜਾਂ ਤਾਂ ਫੌਜ ਨੂੰ ਹੀ ਅੱਗੇ ਰੱਖਿਆ ਜਾਵੇ ਜਾਂ ਰਾਜਨੀਤੀਵਾਨਾਂ ਨੂੰ ਅੱਗੇ ਰੱਖਿਆ ਜਾਵੇ। ਇਹ ਜਿਹੜੇ ਦੋਹਰੇ ਮਾਪਦੰਡ ਹੈ ਉਹ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਧੋਖਾ ਦੇਣ ਵਾਲੇ ਆ, ਔਰ ਮੀਡੀਆ ਦੇ ਜਿਹੜੇ ਐਥਿਕਸ ਆ ਉਹਦੀ ਬਰਾਬਰਤਾ ਨਹੀਂ ਕਰਦੇ। ਮੀਡੀਆ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ, ਉਹ ਸਰਕਾਰ ਦੀ ਬੋਲੀ ਬੋਲਣ ਲੱਗ ਗਿਆ ਜਾਂ ਸਰਕਾਰ ਦਾ ਹੀ ਸਪੋਕਸਮੈਨ ਬਣ ਕੇ ਵਿਚਰ ਰਿਹਾ ਹੈ ਜੀ। ਅਤੇ ਇਸ ਦੇ ਵਿੱਚ ਇੱਕ ਆਪਾਂ ਹੋਰ ਗੱਲ ਕਰ ਲਈਏ ਕਿ ਜਿਹੜੀਆਂ ਭਾਰਤੀ ਜਨਤਾ ਪਾਰਟੀ ਜੋ ਕਿ ਇਸ ਟਾਈਮ ਕਾਬਜ਼ ਹੈਗੀ, ਉਹਨਾਂ ਦੀਆਂ ਕੁਛ ਸਮਰਥਕ ਜਥੇਬੰਦੀਆਂ, ਛੋਟੀਆਂ ਛੋਟੀਆਂ ਜਥੇਬੰਦੀਆਂ ਜੋ ਕਿ ਪੂਰੇ ਦੇਸ਼ ਦੇ ਵਿੱਚ ਹਨ, ਉਹਨਾਂ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਕਿ ਚੀਨੀ ਸਮਾਨ ਦਾ ਜਿਹੜਾ ਤੁਸੀਂ ਬਾਈਕਾਟ ਕਰੋ, ਜਾਂ ਇਸ ਤਰੀਕੇ ਦੇ ਦਮਗਜੇ ਮਾਰੇ ਜਾ ਰਹੇ ਆ ਕਿ ਇਹ ਕੰਮ ਜਿਹੜਾ ਹੈਗਾ ਜਾਂ ਇਹ ਸਮਾਨ ਨੂੰ ਤੁਸੀਂ ਚੱਕ ਦਿਓ, ਭੰਨ ਦਿਓ, ਇਸ ਤਰੀਕੇ ਦਾ ਜਿਹੜਾ ਹੋ ਰਿਹਾ ਹੈਗਾ। ਪਰ ਜਿਹੜੀ ਅਸਲੀਅਤ ਜਿਹੜੀ ਇਹ ਹੈਗੀ ਆ ਕਿ ਵੱਡੇ ਪੱਧਰ 'ਤੇ ਜਿਹੜੀ ਚਾਈਨੀਜ਼ ਇਨਵੈਸਟਮੈਂਟ ਹੈਗੀ ਆ ਉਹ ਭਾਰਤ ਦੇ ਵਿੱਚ ਅਜੇ ਵੀ ਮੌਜੂਦ ਹੈਗੀ ਆ, ਕੀ ਇਹ ਸਟੈਪ ਜਿਹੜਾ ਹੈਗਾ ਸਰਕਾਰ ਵੱਲੋਂ ਨਹੀਂ ਲਿਆ ਜਾਣਾ ਚਾਹੀਦਾ ਜਾਂ ਸਰਕਾਰ ਨੂੰ ਨਹੀਂ ਅੱਗੇ ਆਉਣਾ ਚਾਹੀਦਾ ਇਸ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੈਗੇ? ਨਹੀਂ ਜੀ, ਇਹ ਜਸਟ ਜਿਹੜੇ ਛੋਟੇ ਮੋਟੇ ਜਿਹੜੇ ਲੀਡਰ ਨੇ ਵਿਚਾਰੇ, ਮਹੱਲਾ ਛਾਪ ਲੀਡਰ ਨੇ ਜਿਹਨੇ ਕੌਂਸਲਰਾਂ ਦੀਆਂ ਟਿਕਟਾਂ ਲੈਣੀਆਂ ਨੇ ਜਾਂ MLA ਬਣਨਾ, ਇਹ ਉਹਨਾਂ ਵੱਲੋਂ ਹੀ ਸਾਰਾ ਕੁਛ ਆ ਰਿਹਾ ਹੈ।
ਜਿਨ੍ਹਾਂ ਦਿਨਾਂ ਵਿੱਚ ਚੀਨ ਭਾਰਤ ਵਿੱਚ ਦਖਲਅੰਦਾਜ਼ੀ ਕਰ ਰਿਹਾ ਸੀ ਜਾਂ ਭਾਰਤ ਦੀਆਂ ਸਰਹੱਦਾਂ 'ਤੇ ਲੜਾਈ ਹੋ ਰਹੀ ਸੀ, ਉਹਨਾਂ ਦਿਨਾਂ ਵਿੱਚ ਹੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਬਹੁਤ ਨੇੜੇ ਵਪਾਰੀ ਆ, ਜਿਹਨੂੰ ਅਡਾਨੀ ਗਰੁੱਪ ਕਿਹਾ ਜਾਂਦਾ ਹੈ, ਅਡਾਨੀ ਗਰੁੱਪ ਦਾ ਚੀਨ ਦੀ ਇੱਕ ਹੋਰ ਕੰਸਟਰਕਸ਼ਨ ਕੰਪਨੀ ਨਾਲ $300 ਮਿਲੀਅਨ ਦਾ ਸਮਝੌਤਾ ਹੋਇਆ ਇਹ 1 ਜੂਨ ਤੋਂ ਲੈ ਕੇ 15 ਜੂਨ ਦੇ ਵਿੱਚ ਕਿਸੇ ਦਿਨ। ਤੁਸੀਂ ਦੇਖੋ ਵੀ ਤੁਸੀਂ ਦੂਜੇ ਪਾਸੇ ਜਿਹੜੇ ਵਿਚਾਰੇ ਛੋਟੇ ਸਾਈਕਲ ਚਲਾਉਣ ਵਾਲੇ ਜਾਂ ਰਿਕਸ਼ਾ ਚਲਾਉਣ ਵਾਲੇ ਭਾਰਤੀ ਜਨਤਾ ਪਾਰਟੀ ਦੇ ਨੇਤਾ ਨੇ, ਉਹ ਕਹਿ ਰਹੇ ਨੇ ਵੀ ਚੀਨ ਦੀਆਂ ਚੀਜ਼ਾਂ ਦਾ ਬਾਈਕਾਟ ਕਰੋ। ਸੋ ਜਿਹੜੀ ਇਹ ਭਾਰਤ ਦੀ ਇੱਕ ਤਰ੍ਹਾਂ ਨਾਲ ਅਸੀਂ ਆਖ ਸਕਦੇ ਹਾਂ ਨਾ ਵੀ ਜਿਹੜਾ ਘੇਰ ਲਿਆ ਹੋਇਆ ਚੀਨ ਨੇ ਭਾਰਤ ਨੂੰ, ਉਹ ਇੱਥੇ ਹੀ ਘੇਰਿਆ ਹੋਇਆ ਵੀ ਆਰਥਿਕ ਤੌਰ 'ਤੇ ਭਾਰਤ ਇੰਨਾ ਨਿਰਭਰ ਹੋ ਗਿਆ ਹੋਇਆ ਚੀਨ 'ਤੇ ਵੀ ਉਹ ਚਾਹੁੰਦਾ ਹੋਇਆ ਵੀ ਚੀਨ ਤੋਂ ਖਹਿੜਾ ਨਹੀਂ ਛੁਡਾ ਸਕੂਗਾ। ਸੋ ਲਗਾਤਾਰ ਸਮਝੌਤੇ ਹੋ ਰਹੇ ਨੇ। ਦਿੱਲੀ ਦੇ ਹਵਾਈ ਅੱਡੇ ਲਾਗੇ ਇੱਕ ਟਨਲ ਬਣਨੀ ਆ, ਉਹਦਾ ਸਭ ਤੋਂ ਜਿਹੜਾ ਸਸਤਾ ਟੈਂਡਰ ਸੀਗਾ ਉਹ ਚੀਨ ਦੀ ਕੰਪਨੀ ਨੇ ਦਿੱਤਾ, ਤੇ ਚੀਨ ਦੀ ਕੰਪਨੀ ਨੂੰ ਉਹ ਟੈਂਡਰ ਜਾ ਰਿਹਾ, ਉਹ ਮਿਲੀਅਨ ਲਗਭਗ $500 ਮਿਲੀਅਨ ਦਾ ਉਹ ਖਰਚਾ ਹੈਗਾ। ਸੋ ਜਿਹੜੇ ਵੱਡੇ ਪੱਧਰ ਤੇ ਆ ਚੀਨ ਦੀ ਇਨਵੈਸਟਮੈਂਟ ਹੋ ਰਹੀ ਹੈ, ਬਹੁਤ ਹਲਕੇ ਪੱਧਰ ਤੇ ਔਰ ਛੋਟੇ ਪੱਧਰ ਤੇ ਵੀ ਕਿਸੇ ਦਾ ਟੈਲੀਵਿਜ਼ਨ ਚੱਕ ਕੇ ਘਰ ਚੋਂ ਤੋੜ ਦਿਓ ਜਾਂ ਚੀਨ ਦੇ ਜਿਹੜੇ ਬੋਰਡ ਲੱਗੇ ਹੋਏ ਨੇ ਉਹ ਲਾ ਦਿਓ ਜਾਂ ਟੈਲੀਫੋਨ ਭੰਨ ਦਿਓ, ਮਤਲਬ ਕਿ ਇਹ ਬਹੁਤ ਬਿਹੂਦੀ ਗਿਆ ਗੱਲਾਂ ਨੇ। ਜਿਸ ਤਰ੍ਹਾਂ ਨਾਲ ਚੀਨ ਨੇ ਏਸ਼ੀਅਨ ਖਿੱਤੇ ਨੂੰ ਤੇ ਅਫਰੀਕਨ ਖਿੱਤੇ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਹੋਇਆ, ਇਹੋ ਹੀ ਏਸ਼ੀਅਨ ਖਿੱਤੇ ਦੀ ਸਭ ਤੋਂ ਵੱਡੀ ਕਮਜ਼ੋਰੀ ਸਾਬਤ ਹੋਵੇਗਾ। ਸੋ ਭਾਰਤ ਦਾ ਦੁਸ਼ਮਣ ਹੈ ਜਿਹੜਾ ਉਹ ਬਾਹਰ ਨਹੀਂ ਬੈਠਾ, ਭਾਰਤ ਦਾ ਦੁਸ਼ਮਣ ਅੰਦਰ ਹੀ ਬੈਠਾ ਹੈ। ਭਾਰਤ ਆਰਥਿਕ ਤੌਰ ਤੇ ਇੰਨਾ ਮਜਬੂਰ ਔਰ ਇੰਨਾ ਲਾਚਾਰ ਔਰ ਇੰਨਾ ਨਿਰਭਰ ਹੋ ਗਿਆ ਹੈ ਚੀਨ ਤੇ ਕਿ ਉਹ ਚਾਹੁੰਦਾ ਹੋਇਆ ਵੀ ਚੀਨ ਤੋਂ ਖੜਾ ਨਹੀਂ ਚੜਾ ਸਕੂਗਾ। ਸੋ ਉਸੇ ਸੰਦਰਭ ਵਿੱਚ ਅਸੀਂ ਜਿਹੜੀ ਪ੍ਰਧਾਨ ਮੰਤਰੀ ਦੇ ਬਿਆਨ ਨੂੰ ਦੇਖ ਰਹੇ ਹਾਂ ਵੀ ਸਾਰਾ ਕੁਛ ਸਮਝਦੇ ਹੋਏ ਵੀ ਉਹ ਚੀਨ ਤੇ ਇਹ ਦੋਸ਼ ਲਾਉਣ ਵਿੱਚ ਕਾਮਯਾਬ ਨਹੀਂ ਹੋਏ ਵੀ ਤੁਸੀਂ ਸਾਡੀਆਂ ਸਰਹੱਦਾਂ ਵਿੱਚ ਕੁਛ ਭੈਠ ਕੀਤੀ ਹੈ ਤੇ ਸਾਡੇ 20 ਬੰਦੇ ਮਾਰ ਕੇ ਸਾਡਾ ਨੁਕਸਾਨ ਕਰਿਆ ਹੈ। ਬਿਲਕੁਲ, ਔਰ ਚੀਨ ਦੇ ਵੱਲੋਂ ਜਿਹੜਾ ਹੈਗਾ ਬਹੁਤ ਜ਼ਿਆਦਾ ਐਗਰੈਸਿਵ ਹੋ ਕੇ ਜਿਹੜੀ ਨਵੀਂ ਸਥਿਤੀ ਉਭਾਰੀ ਜਾ ਰਹੀ ਹੈ ਉਸ ਦੇ ਵਿੱਚ ਚੀਨ ਨੇ 3 ਹੋਰ ਪਾਸਿਆਂ ਤੋਂ ਜਿਹੜੀ ਘੁਸਪੈਠ ਹੈ ਉਹ ਵੀ ਸ਼ੁਰੂ ਕਰ ਦਿੱਤੀ ਹੈ। ਇਹੋ ਜਿਹੀਆਂ ਜਿਹੜੀਆਂ ਖਬਰਾਂ ਨੇ ਉਹ ਸਾਹਮਣੇ ਆ ਰਹੀਆਂ ਨੇ। ਈਵਨ ਕਿ ਡੋਕਲਾਮ 'ਚ ਵੀ ਇਹ ਕਿਹਾ ਜਾ ਰਿਹਾ ਹੈਗਾ ਕਿ ਚੀਨ ਤਕਰੀਬਨ 18 ਕਿਲੋਮੀਟਰ ਤੱਕ ਅੱਗੇ ਆ ਚੁੱਕਾ ਹੈ। ਅਵਤਾਰ ਸਿੰਘ ਜੀ, ਇਸ ਸਥਿਤੀ ਦੇ ਵਿੱਚ ਭਾਰਤ ਦੀ ਇੱਕ ਤਾਂ ਵਿਦੇਸ਼ ਨੀਤੀ ਜੇ ਆਪਾਂ ਕਹੀਏ ਕਿਤੇ ਨਾ ਕਿਤੇ ਫੇਲ ਹੋਈ ਹੈਗੀ ਆ, ਅਤੇ ਦੂਸਰੇ ਬੰਨੇ ਕੀ ਇਹ ਸਾਰੀਆਂ ਖਬਰਾਂ ਅਸਲੀਅਤ ਦੇ ਵਿੱਚ ਨੇ, ਸੱਚ ਨੇ ਜਾਂ ਕੀ ਸਥਿਤੀ ਹੈ ਹੁਣ ਦੀ? ਹਾਂਜੀ ਹਾਂਜੀ, ਅਸੀਂ ਭਾਰਤੀ ਮੀਡੀਆ ਵਿੱਚ ਜੋ ਅੱਜ ਦੀ ਡੇਟ ਵਿੱਚ ਛਪਿਆ ਹੈਗਾ ਉਹਨਾਂ ਦੇ ਆਧਾਰ 'ਤੇ ਆਪਣੇ ਕੋਲ ਸਾਰੀਆਂ ਖਬਰਾਂ ਨੇ, ਸਕਰੀਨਸ਼ਾਟ ਨੇ ਜਾਂ ਸਾਰੀਆਂ ਜਿਹੜੀਆਂ ਨਿਊਜ਼ ਨੇ ਅਸੀਂ ਉਹਨਾਂ ਦੀ ਕਾਪੀ ਕਰਕੇ ਰੱਖੀ ਹੋਈ ਹੈ। ਸੋ ਜਿਹੜਾ ਕੱਲ੍ਹ ਚੀਨ ਦੇ ਵਿਦੇਸ਼ ਮੰਤਰਾਲੇ ਵੱਲੋਂ ਅਤੇ ਰੱਖਿਆ ਮੰਤਰਾਲੇ ਵੱਲੋਂ ਦੋ ਵੱਖ ਵੱਖ ਥਾਵਾਂ ਤੋਂ ਸੇਮ ਬਿਆਨ ਆਇਆ ਹੈਗਾ, ਔਰ ਇਹ ਬਹੁਤ ਵੱਡਾ ਅਟੈਕ ਆ ਭਾਰਤ ਦੀ ਵਿਦੇਸ਼ ਨੀਤੀ 'ਤੇ ਔਰ ਭਾਰਤ ਦੀਆਂ ਫੌਜਾਂ 'ਤੇ, ਕਿਉਂਕਿ ਜਦੋਂ ਸੰਦੇਸ਼ ਕੋਈ ਦੇਣਾ ਹੁੰਦਾ ਤਾਂ ਇੱਕੋ ਵਜ਼ਾਰਤ ਜੇ ਬਿਆਨ ਦੇ ਦੇਵੇ ਤਾਂ ਉਹ ਬਹੁਤ ਕਾਫੀ ਹੁੰਦਾ, ਪਰ ਦੋ ਵਜ਼ਾਰਤਾਂ ਵੱਲੋਂ ਇਕੱਠਾ ਇਹ ਹਮਲਾ ਕਰਨਾ ਵੀ ਭਾਰਤ ਨੇ ਸਾਡੇ ਇਲਾਕਿਆਂ ਵਿੱਚ ਘੁਸਪੈਠ ਕੀਤੀ ਹੈ ਔਰ ਭਾਰਤ ਸਾਡਾ ਨੁਕਸਾਨ ਕਰਨਾ ਚਾਹੁੰਦਾ ਹੈ, ਔਰ ਭਾਰਤ ਨੂੰ ਸੋਚ ਲੈਣਾ ਚਾਹੀਦਾ ਵੀ ਜੇ ਸਾਡਾ ਨੁਕਸਾਨ ਹੋਇਆ ਤਾਂ ਉਹਦੇ ਸਿੱਟੇ ਗੰਭੀਰ ਨਿਕਲਣਗੇ, ਸੋ ਉਹ ਸਾਡੀਆਂ ਥਾਵਾਂ ਖਾਲੀ ਕਰਕੇ ਪਿੱਛੇ ਚਲਿਆ ਜਾਵੇ। ਸੋ ਇਸ ਤਰ੍ਹਾਂ ਦਾ ਬਹੁਤ ਹੀ ਇਹ ਬਹੁਤ ਸਖ਼ਤ ਕਿਸਮ ਦਾ ਸੰਦੇਸ਼ ਆ ਜਿਹੜਾ ਚੀਨ ਦੀ ਵਿਦੇਸ਼ ਵਜ਼ਾਰਤ ਔਰ ਰੱਖਿਆ ਵਜ਼ਾਰਤ ਨੇ ਪਿਛਲੇ ਦਿਨ ਦਿੱਤਾ ਹੈਗਾ। ਸੋ ਇਹ ਡਿਪਲੋਮੈਟਿਕ ਜਿਹੜੇ ਆਸਪੈਕਟਸ ਨੇ, ਜਿਹੜਾ ਡਿਪਲੋਮੈਸੀ ਦੀਆਂ ਜਿਹੜੀਆਂ ਤਰਜ਼ਾਂ ਜਿਹੜੇ ਬੰਦੇ ਜਾਣਦੇ ਨੇ ਜਾਂ ਡਿਪਲੋਮੈਸੀ ਨਾਲ ਜਿਹੜੇ ਸਮਝ ਰੱਖਦੇ ਨੇ, ਉਹਨਾਂ ਨੂੰ ਪਤਾ ਵੀ ਇਹ ਸੰਦੇਸ਼ ਦੇ ਅਰਥ ਕੀ ਨੇ, ਤੇ ਉਹਦੇ ਨਾਲ ਹੀ ਇਹ ਖਬਰਾਂ ਆ ਰਹੀਆਂ ਨੇ ਵੀ ਚੀਨ ਨੇ ਜਿਸ ਥਾਂ ਤੇ ਲੜਾਈ ਹੋਈ ਹੈ 15 ਤਰੀਕ ਨੂੰ ਉਸ ਥਾਂ ਤੇ ਆਪਣੀਆਂ ਫੌਜਾਂ ਦਾ ਜਮਘਟਾ ਕਰ ਲਿਆ ਹੋਇਆ, ਇਨਫਰਾਸਟ੍ਰਕਚਰ ਆ ਗਿਆ ਹੋਇਆ, ਉੱਥੇ ਉਹਨਾਂ ਨੇ ਆਪਣੇ ਮੋਰਚਾਬੰਦੀ ਮੁੜ ਤੋਂ ਸ਼ੁਰੂ ਕਰ ਦਿੱਤੀ ਹੋਈ ਆ। ਸੋ ਇਟ ਮੀਨਸ ਉਹ ਇਲਾਕਾ ਆਲਰੇਡੀ ਉਹਨੇ ਕਬਜ਼ਾ ਕਰ ਲਿਆ ਹੋਇਆ ਆਪਦਾ, ਜਿਹੜਾ ਕਿ ਪੈਟਰੋਲਿੰਗ ਪੁਆਇੰਟ 14 ਮੰਨਿਆ ਜਾਂਦਾ ਸੀ, ਜਿੱਥੇ ਭਾਰਤ 15 ਤਰੀਕ ਤੋਂ ਪਹਿਲਾਂ ਤੱਕ ਪੈਟਰੋਲਿੰਗ ਕਰਦਾ ਹੁੰਦਾ ਸੀ, ਅੱਜ ਚੀਨ ਨੇ ਆਪਣੇ ਤੰਬੂ ਲਾ ਲਏ ਨੇ ਤੇ ਉੱਥੇ ਪੱਕੀ ਕੰਸਟਰਕਸ਼ਨ ਉਹ ਕਰ ਰਿਹਾ ਹੈ। ਇਹਦੇ ਨਾਲ ਹੀ 3 ਹੋਰ ਥਾਵਾਂ ਤੇ ਜਿਹੜੀਆਂ ਇੱਕ ਹੈਗੀ ਆ ਦੇਪਸ਼ਾਂਗ, ਦੂਜਾ ਡੋਕਲਾਮ ਹੈ, ਤੀਜਾ ਅਰੁਣਾਚਲ ਪ੍ਰਦੇਸ਼ ਆ, ਇਹਨਾਂ ਅਰੁਣਾਚਲ ਪ੍ਰਦੇਸ਼ ਦੇ ਇੱਕ ਥਾਂ ਤੋਂ ਉਹਨਾਂ ਨੇ ਅੰਦਰ ਘੁਸਪੈਠ ਕਰ ਲਈ ਹੋਈ ਹੈ, 3 ਥਾਵਾਂ ਤੇ 15 ਤਰੀਕ ਤੋਂ ਬਾਅਦ ਘੁਸਪੈਠ ਹੋਈ ਹੈ। ਸੋ ਇਹ 18 ਕਿਲੋਮੀਟਰ ਤੱਕ ਮੰਨਿਆ ਜਾ ਰਿਹਾ ਵੀ ਉਹ ਭਾਰਤ ਦੇ ਇਲਾਕੇ ਵਿੱਚ ਉਹਨੇ ਘੁਸਪੈਠ ਕਰ ਲਈ ਹੋਈ ਹੈ। ਸੋ ਕਾਫੀ ਖਤਰਨਾਕ ਕਿਸਮ ਦੀ ਸਥਿਤੀ ਹੈ ਜਿਹੜੀ ਭਾਰਤ ਲਈ ਬਣ ਰਹੀ ਹੈਗੀ ਆ। ਭਾਰਤ ਹੁਣ ਯਤਨ ਕਰ ਰਿਹਾ ਹੈਗਾ ਵੀ ਅਮਰੀਕਾ ਨੂੰ ਤੇ ਰਸ਼ੀਆ ਨੂੰ ਇਨਵੋਲਵ ਕੀਤਾ ਜਾਵੇ, ਪਰ ਸਾਨੂੰ ਨਹੀਂ ਲੱਗਦਾ ਵੀ ਰਸ਼ੀਆ ਤੇ ਅਮਰੀਕਾ ਇਸ ਕਿਸਮ ਦੇ ਕਿਸੇ ਰੱਫੜ ਵਿੱਚ ਆਉਣਗੇ, ਕਿਉਂਕਿ ਜਦੋਂ ਚੀਨ ਵੀ ਇੱਕ ਤਰ੍ਹਾਂ ਨਾਲ ਸੁਪਰ ਪਾਵਰ ਹੈ, ਉਹ ਵੀ UNO ਦਾ ਪਰਮਾਨੈਂਟ ਮੈਂਬਰ ਹੈ, ਸੋ ਉਸ ਲੈਵਲ ਤੇ ਜਾ ਕੇ ਵੀ ਉਹ ਭਾਰਤ ਦੀ ਇਸ ਤਰ੍ਹਾਂ ਸਹਾਇਤਾ ਕਰਨਗੇ ਇਹ ਡਿਪਲੋਮੈਟਿਕਲੀ ਪੋਸੀਬਲ ਨਹੀਂ ਹੈਗਾ, ਰਸ਼ੀਆ ਤੋਂ ਵੀ ਤੇ ਅਮਰੀਕਾ ਤੋਂ ਵੀ।
ਜੀ ਬਿਲਕੁਲ ਜੀ। ਅਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਪਿਛਲੇ ਦਿਨ ਜਿਹੜਾ ਹੈ ਭਾਰਤੀ ਮੀਡੀਆ ਵੱਲੋਂ ਸਿੱਖਾਂ ਦੀ ਬਹਾਦਰੀ ਦੇ ਜਿਹੜੇ ਸੋਹਲੇ ਨੇ ਉਹ ਗਾਏ ਜਾ ਰਹੇ ਨੇ। 1 ਤੋਂ 6 ਜੂਨ ਤੱਕ ਜੋ ਅੱਤਵਾਦੀ ਸੀ, ਜੋ ਟੈਰਰਿਸਟ ਸੀ, ਹੁਣ ਜਿਹੜਾ ਹੈ ਉਹ ਸ਼ਹੀਦ ਦੇ ਵਿੱਚ ਜਿਹੜਾ ਹੈ ਉੱਭਰ ਕੇ ਸਾਹਮਣੇ ਆਇਆ ਹੈਗਾ। ਅਵਤਾਰ ਸਿੰਘ ਜੀ, ਕੀ ਕਹੋਗੇ ਤੁਸੀਂ ਇਸ ਰਿਪੋਰਟਿੰਗ ਬਾਰੇ? ਹਾਂਜੀ ਹਾਂਜੀ, ਭਾਰਤ ਦੇ ਕੁਛ ਹਿੰਦੀ ਟੀਵੀ ਚੈਨਲ ਆ ਜਿਹੜੇ ਹੁਣ ਕਿਤੇ ਨਾ ਕਿਤੇ ਸਿੱਖਾਂ ਦੀ ਬਹਾਦਰੀ ਦੇ ਕਿੱਸੇ ਸੁਣਾਉਣ ਲੱਗ ਗਏ ਨੇ। ਸੋ ਜਿਹੜੇ ਤੁਸੀਂ ਜਿੱਦਾਂ ਤੁਸੀਂ ਠੀਕ ਹੀ ਕਿਹਾ ਵੀ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਦੋਂ ਸਿੱਖ ਆਪਣੇ ਸ਼ਹੀਦਾਂ ਦੀ ਜਾਂ ਆਪਣੇ ਨਾਲ ਹੋਏ ਧੱਕਿਆਂ ਦੀ ਗੱਲ ਕਰਦੇ ਆ ਤਾਂ ਸਿੱਖ ਅੱਤਵਾਦੀ ਬਣ ਜਾਂਦੇ ਆ। ਪਰ ਹੁਣ ਕਿਉਂਕਿ ਸਿੱਖਾਂ ਦੀ ਬਲੀ ਲਈ ਜਾਣੀ ਆ ਚੀਨ ਦੇ ਬਾਰਡਰਾਂ ਤੇ, ਔਰ ਸਿੱਖਾਂ ਨੂੰ ਇੱਕ ਹਿਊਮਨ ਸ਼ੀਲਡ ਦੇ ਤੌਰ ਤੇ ਵਰਤਿਆ ਜਾਣਾ, ਸੋ ਸਿੱਖ ਫੌਜੀਆਂ ਨੂੰ ਮੂਹਰੇ ਕਰਕੇ ਬਾਕੀ ਭਾਰਤੀ ਫੌਜਾਂ ਪਿੱਛੇ ਰਹਿਣਗੀਆਂ। ਸੋ ਜਿਹੜੀ ਪਹਿਲੀ ਗੋਲੀ ਵੱਜੂਗੀ ਉਹ ਸਿੱਖ ਫੌਜੀਆਂ ਦੇ ਸੀਨੀਆਂ 'ਚ ਵੱਜੂਗੀ। ਸੋ ਸਿੱਖਾਂ ਨੂੰ ਕਿਉਂਕਿ ਹੁਣ ਉਹਨਾਂ ਨੇ ਮਨੁੱਖੀ ਢਾਲ ਦੇ ਤੌਰ 'ਤੇ ਵਰਤਣਾ, ਇਸ ਲਈ ਸਿੱਖਾਂ ਦੀ ਬਹਾਦਰੀ ਦੇ ਕਿੱਸੇ ਅਤ ਹੀਰਨ ਮੈਂ ਤਵਜੂਜ ਵਰੂ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦ ਦੁਹਰਾਏ ਜਾ ਰਹੇ ਨੇ ਜਾਂ ਬਹੁਤ ਕੁਛ ਇਸ ਤਰ੍ਹਾਂ ਦਾ ਦਰਸਾਇਆ ਜਾ ਰਿਹਾ, ਜਿਹਦੇ ਤੋਂ ਇਹ ਲੱਗ ਰਿਹਾ ਹੈਗਾ ਵੀ ਭਾਰਤੀ ਫੌਜਾਂ ਜਾਂ ਭਾਰਤੀ ਜਿਹੜੇ ਰਾਜਨੀਤੀਵਾਨ ਹੈ ਉਹ ਮੁੜ ਤੋਂ ਸਿੱਖਾਂ ਨੂੰ ਅੱਗੇ ਲਾ ਕੇ ਜ਼ਿਆਦਾ ਨੁਕਸਾਨ ਆ ਜਿਹੜਾ ਸਿੱਖਾਂ ਦਾ ਕਰਵਾਉਣਗੇ। ਹੁਣ ਚਾਹੀਦਾ ਤਾਂ ਇਹ ਸੀ ਕਿ ਜਦੋਂ ਭਰਤੀ ਵੇਲੇ ਸਿੱਖਾਂ ਦੀ ਭਰਤੀ ਵੇਲੇ ਇਹ ਆਖਿਆ ਜਾਂਦਾ ਵੀ ਤੁਹਾਡੀ ਜਿਹੜੀ ਗਿਣਤੀ 2% ਆ, ਤੁਹਾਡੀ 2% ਭਰਤੀ ਹੀ ਹੋਏਗੀ। ਹੁਣ ਬਾਰਡਰ ਤੇ ਫੌਜਾਂ ਲਾਉਣ ਵੇਲੇ ਵੀ ਸਿਰਫ ਜਿੰਨੀਆਂ ਸਿੱਖ ਫੌਜਾਂ ਜਿੰਨੇ ਸਿੱਖ ਫੌਜੀ ਭਰਤੀ ਹੈਗੇ ਨੇ ਭਾਰਤ ਦੀ ਫੌਜ ਵਿੱਚ, ਉਹਦਾ 2% ਹਿੱਸਾ ਹੀ ਫੌਜ ਉੱਥੇ ਬਾਰਡਰ ਤੇ ਲੱਗਣਾ ਚਾਹੀਦਾ, ਬਾਕੀ ਫੌਜਾਂ ਪਿੱਛੇ ਰਹਿਣੀਆਂ ਚਾਹੀਦੀਆਂ ਨੇ। ਜੇ ਸਮਝ ਲਓ ਵੀ 100 ਫੌਜੀ ਆਪਾਂ ਲਾ ਲਈਏ ਤਾਂ 100 ਫੌਜੀਆਂ ਚੋਂ ਸਿਰਫ 2 ਫੌਜੀ ਹੀ ਬਾਰਡਰ ਤੇ ਜਾਣੇ ਚਾਹੀਦੇ ਆ, ਬਾਕੀ 98 ਫੌਜੀ ਪਿੱਛੇ ਆਪਣੀਆਂ ਡਿਊਟੀਆਂ ਤੇ ਹੋਣੇ ਚਾਹੀਦੇ ਆ। ਸੋ ਜਿਹੜੀ ਹਾਲਾਤ ਬਣਦੇ ਆ ਉਹ ਇਹ ਬਣਦੇ ਆ, ਜੇ 10,000 ਫੌਜੀ ਨੇ ਜਾਂ 1,00,000 ਫੌਜੀ ਨੇ ਤਾਂ ਉਹਦਾ ਵੀ 2,000 ਫੌਜੀਆਂ ਨੂੰ ਜਿਹੜਾ ਬਾਰਡਰ ਤੇ ਲਾਇਆ ਜਾਣਾ ਚਾਹੀਦਾ। ਜਦੋਂ ਭਰਤੀ ਵੇਲੇ 2% ਦਾ ਹਿੱਸਾ ਲਿਆ ਜਾਂਦਾ ਹੈ ਤਾਂ ਬਾਰਡਰ ਤੇ ਸ਼ਹਾਦਤਾਂ ਵੇਲੇ ਜਾਂ ਜਦੋਂ ਟਕਰਾਓ ਆਉਂਦਾ ਉਹਦੇ ਤੇ ਵੀ ਸਾਡਾ ਮੰਨਣਾ ਹੈਗਾ ਵੀ 2% ਸਿੱਖ ਫੌਜੀਆਂ ਨੂੰ ਹੀ ਲਾਉਣਾ ਚਾਹੀਦਾ, ਬਾਕੀ 98% ਸਿੱਖ ਫੌਜੀਆਂ ਨੂੰ ਆਪਣੀ ਨੌਕਰੀ ਕਰਦੇ ਰਹਿਣਾ ਚਾਹੀਦਾ ਜਾਂ ਉਹਨਾਂ ਦੀ ਜਾਨ ਖਤਰੇ ਵਿੱਚ ਨਹੀਂ ਪਾਉਣੀ ਚਾਹੀਦੀ। ਜੀ ਬਿਲਕੁਲ ਜੀ, ਔਰ ਇਸ ਦੇ ਉੱਤੇ ਵੀ ਜਿਹੜਾ ਹੈ ਖਾਸ ਕਰਕੇ ਸਿੱਖ ਲੀਡਰਸ਼ਿਪ ਨੂੰ ਜਿਹੜਾ ਸੋਚਣ ਦੀ ਲੋੜ ਹੈਗੀ ਆ ਕਿ ਜੇ ਸਿੱਖਾਂ ਨੂੰ ਜਦੋਂ ਮਰਵਾਉਣਾ ਹੁੰਦਾ ਹੈ ਅਤੇ ਅੱਗੇ ਕਰ ਦਿੱਤਾ ਜਾਂਦਾ ਹੈ, ਉਸ ਤੋਂ ਬਿਨਾਂ ਜਿਹੜਾ ਹੈ ਸਿੱਖਾਂ ਨੂੰ ਪਾਸੇ ਰੱਖਿਆ ਜਾਂਦਾ। ਈਵਨ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਸਿੱਖ ਫੌਜੀਆਂ ਦੀ ਜਿਹੜੀ ਭਰਤੀ ਹੈ ਉਸ 'ਤੇ ਵੀ ਕਾਫੀ ਜ਼ਿਆਦਾ ਕਟੌਤੀ ਕੀਤੀ ਗਈ ਸੀ। ਉਸ ਤੋਂ ਜਿਹੜਾ ਹੈ ਜਦੋਂ BJP ਦੀ ਸਰਕਾਰ ਬਣਦੀ ਹੈ ਉਸ ਤੋਂ ਅਗਲੇ ਸਾਲ ਜਿਹੜਾ ਹੈ ਈਵਨ ਕਿ 26 ਫਰਵਰੀ ਦੀ ਪਰੇਡ ਜਿਹੜੀ 26 ਜਨਵਰੀ ਦੀ ਪਰੇਡ ਹੈ ਉਸ ਦੇ ਵਿੱਚ ਵੀ ਸਿੱਖ ਜੇ ਕਈ ਰੈਜੀਮੈਂਟ ਨੂੰ ਸ਼ਾਮਲ ਨਹੀਂ ਕੀਤਾ ਗਿਆ ਸੀ। ਅਤੇ ਇਸ ਤਰੀਕੇ ਦੀਆਂ ਘਟਨਾਵਾਂ ਦਾ ਵੀ ਲੇਖਾ ਜੋਖਾ ਇਸ ਟਾਈਮ 'ਤੇ ਹੋਣਾ ਚਾਹੀਦਾ ਹੈ। ਜਦੋਂ 1999 ਦੇ ਵਿੱਚ ਕਾਰਗਿਲ ਵਾਰ ਦੀ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਅਤੇ ਜਦੋਂ ਉਹਦੀ ਡਾਕੂਮੈਂਟਰੀ ਤਿਆਰ ਕੀਤੀ ਜਾਂਦੀ ਹੈ ਅਤੇ ਉਸ ਦੇ ਵਿੱਚ ਵੀ ਸਿੱਖਾਂ ਨੂੰ ਮਨਫੀ ਕਰ ਦਿੱਤਾ ਜਾਂਦਾ ਹੈ, ਜਦਕਿ ਸਿੱਖ ਰੈਜੀਮੈਂਟ ਅਤੇ ਨਾਗਾ ਰੈਜੀਮੈਂਟ ਦਾ ਇੱਕ ਵੱਡਾ ਰੋਲ ਉਸ ਦੇ ਵਿੱਚ ਰਿਹਾ ਸੀਗਾ। ਪਰ ਬੜੀ ਹੀ ਆਪਾਂ ਕਹੀਏ ਕਿ ਹੈਰਾਨੀ ਦੀ ਗੱਲ ਹੈ ਕਿ ਉਸ ਦੇ ਵਿੱਚ ਸਿੱਖ ਰੈਜੀਮੈਂਟ ਨੂੰ ਇੱਕਦਮ ਮਨਫੀ ਕਰ ਦਿੱਤਾ ਜਾਂਦਾ ਹੈ, ਇੱਕਦਮ ਪਾਸੇ ਕਰ ਦਿੱਤਾ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਦਾ ਵੀ ਖਿਆਲ ਜਿਹੜਾ ਹੈ ਇਸ ਟਾਈਮ ਜਿਹੜਾ ਹੈ ਸਾਹਮਣੇ ਲੈ ਕੇ ਆਉਣਾ ਜ਼ਰੂਰੀ ਬਣਦਾ ਹੈਗਾ, ਕਿਉਂਕਿ ਜੇ ਸਿੱਖਾਂ ਨੂੰ ਇਕੱਲਾ ਤੁਸੀਂ ਮਰਨ ਦੇ ਲਈ ਅੱਗੇ ਰੱਖਣਾ ਹੈਗਾ ਜਾਂ ਸ਼ਹੀਦ ਹੋਣ ਲਈ ਅੱਗੇ ਰੱਖਣਾ, ਇਸ ਦੇ ਬਾਰੇ ਕਿਤੇ ਨਾ ਕਿਤੇ ਸਵਾਲ ਜਿਹੜਾ ਹੈ ਕੌਮ ਨੂੰ ਜ਼ਰੂਰ ਕਰਨਾ ਚਾਹੀਦਾ ਹੈ।